पागल नहीं होई कदे फेम पौन लई कम पुठे नहीं हो किते दुनिया च छौन लई मेहनतां दा हाथ फड़ चढ़ी यार कान कम पुठे नहीं हो किते दुनिया च छौन लई मैनूं सबूत पेश करो कि बब्बू मान साहब ने अज तक बोल के किसे बंदे नूं माड़ा कहा केड़े बंदे नूं माड़ा कहा किहदा नां लैके किहनूं माड़ा कहा था वीर जी जे किते आ डिसलाइक वाले बटन तुसी ना जदों वोटां पैंदियां कालियां कांग्रसियां ते दब्बे हुंदे ते किसान अज खुदकुशियां ना करदे पंजाब दी नौजवान पीढ़ी बेरोजगार ना हुंदी जिहड़े गलत कमेंट भी आउंदे ना कई वारी ਉਹ ਕਦੀ ਸਹੀ ਬੰਦੇ ਦੇ ਨਹੀਂ ਹੁੰਦੇ ਉਹਨਾਂ ਨੂੰ ਆਈ ਡੀ ਨੂੰ ਖੋਲ ਕੇ ਦੇਖੋ ਤੇ ਕਿਸੇ ਤੇ ਦੋ ਫਾਲੋਅਰ ਹੁੰਦੇ ਕਿਸੇ ਨੂੰ ਇੱਕ ਲਾਈਕ ਹੁੰਦਾ ਤੇ ਇਹ ਬੰਦੇ ਕਲਾਕਾਰਾਂ ਦੇ ਆਪਸ ਚ ਵੈਰ ਪਵਾ ਦਿੰਦੇ ਅਗਲਾ ਕਹਿੰਦਾ ਵੀ ਪਤਾ ਨਹੀਂ ਉਹ ਕਲਾਕਾਰ ਕਰਵਾ ਰਿਹਾ ਜੇ ਤੁਸੀਂ ਕਿਤੇ ਆਹ ਫੇਕ ਆਈ ਡੀਆਂ ਬਣਾ ਕੇ ਅਕਾਲੀ ਕਾਂਗਰਸੀਆਂ ਨੂੰ ਨਿੰਦਿਆ ਹੋਵੇ ਨਾ ਲਾਹਨਤਾਂ ਪਾਈਆਂ ਹੋਣ ਤੇ ਸ਼ਾਇਦ ਸਾਡਾ ਪੰਜਾਬ ਸੌਖਾ ਹੋ ਜਾਂਦਾ ਆਹੀ ਫੇਕ ਆਈ ਡੀਆਂ ਬਣਾ ਬਣਾ ਸਿੰਗਰ ਦਾ ਨਾਂ ਖਰਾਬ ਕਰ ਰਹੇ ਹੋ ਤੁਸੀਂ ਇੱਕ ਦੂਜੇ ਦਾ ਆਪਸ ਚ ਵੈਰ ਪਵਾ ਰਹੇ ਹੋ ਵਾਏ ਫਲਾਣਾ ਧਿਉਂਕਾ ਕੋਈ ਸਹੀ ਬੰਦਾ ਤੇ ਗਲਤ ਕਮੈਂਟ ਕਰਦਾ ਹੀ ਨੀ ਸਿਆਣਾ ਬੰਦਾ ਉਹਦੇ ਕੋਲ ਕਿੱਥੇ ਵੇਲ ਆ ਕਿਉਂ ਕਰੂਗਾ ਉਹਨੂੰ ਜ਼ਿੰਦਗੀ ਚ ਹੋਰ ਕੰਮ ਬਹੁਤ ਜ਼ਿਆਦੇ ਆ ਮੈਂ ਹਮੇਸ਼ਾ ਸੱਚ ਲਈ ਬੋਲਦੀ ਆ ਸਹੀ ਲਈ ਬੋਲਦੀ ਆ ਮੇਰਾ ਕੋਈ ਇੱਥੇ ਮਾਸੀ ਦਾ ਮੁੰਡਾ ਨਹੀਂ ਕੋਈ ਮੇਰੀ ਭੂਆ ਦਾ ਮੁੰਡਾ ਨਹੀਂ ਜੋ ਸਹੀ ਹੈ ਉਹ ਬੋਲਾਂਗੇ ਆ ਜਿਹੜੇ ਬੱਚੇ ਨਵੇਂ ਉੱਠੇ ਨੇ ਵਿਚਾਰੇ 15-20 ਸਾਲ ਦੇ ਤੁਹਾਡੇ ਹੱਥ ਚ ਦੇਸ਼ ਦਾ ਭਵਿੱਖ ਹੈ ਦੇਸ਼ ਦੇ ਭਵਿੱਖ ਨੂੰ ਨਾ ਵੇਚੋ ਇੱਥੇ ਸਮਾਂ ਬਰਬਾਦ ਕਰਕੇ ਸਵੇਰੇ ਲੱਗ ਜਾਂਦੇ ਹੋ ਆਹ ਕਰ ਦਾਂਗੇ ਉਹ ਕਰ ਦਾਂਗੇ ਜਾ ਕੇ ਲੋਟੂ ਸਰਕਾਰਾਂ ਤੋਂ ਆਪਦੇ ਹੱਕ ਮੰਗੋ ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਨੂੰ ਲੱਗਦਾ ਕਿ ਫਸਟ ਟਾਈਮ ਇੰਸਟਾਗ੍ਰਾਮ ਤੇ ਲਾਈਵ ਆਈ ਹਾਂ ਤੇ ਅੱਜ ਮੈਂ ਕੋਈ ਬਹੁਤ ਵੱਡਾ ਮੁੱਦਾ ਨਹੀਂ ਲੈ ਕੇ ਆਈ ਮੈਂ ਨਾਰਮਲੀ ਆਈ ਹਾਂ ਕਿ ਮੇਰਾ ਜੋ ਇੰਸਟਾਗ੍ਰਾਮ ਦਾ ਪਰਿਵਾਰ ਹੈ ਜਿੱਥੇ ਲੱਖਾਂ ਲੋਕ ਐਡ ਨੇ ਤੇ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ कि तुसी हमेशा ही इस पेज नू लाइक करके बहुत सत्कार दिता ते सारयां लई बहुत सारा प्यार सत्कार गगनदीप सिंह जी जिन्ने जने भी है क्योंकि मैं इदां लाइव बहुत घट आउंदी आ ते बट तुहाडा शुक्रिया करना बड़ा बनदा बड़ा जरूरी है ते कर्म वाला हुंदा जिहनूं लोकां दा प्यार मिलदा बहुत वधिया बहुत अच्छा प्रीत सिद्धू जी सत श्री अकाल हरप्रीत जी सत श्री अकाल मनप्रीत हरदयाल जी कुलजीत सिद्धू एवरीवन ओके कई रिक्वेस्ट कर रहे हैं कि सानू लाइव च लै लो बहुत ज्यादा रिक्वेस्ट है शेरगिल जी सत श्री अकाल संदीप हाय लक्की सिंह जी सारयां दा सो मैं दस्सिया कि अज मैं सिर्फ नॉर्मल गलबात करना है मैं अज कोई गंभीर मूड दे विच नहीं हाँ जिंदगी च खुश रहना भी बड़ा जरूरी है मैनूं पता कि मैं आस आले दुआले दा माहौल देख के पंजाब दा दुखी हुंदी रहनी हाँ वह दर्द हमेशा ही रहिंदा पर कई कई वारी जी करदा कि जिहड़े लोक इन्ने तुसीं फॉलो कीता होया सारयां दा धन्नवाद कीता जावे बड़ी देर हो गई मैं मेरा नाम भी बोल दो गौरव गुरदेव सिंह गुरदेव सिंह जट्स जट्स 1233 हरप्रीत सिद्धू सिद्धू जी साहिल चौधरी सूरज ठीक है हुण बहुत दे नाम बोलते हैं विचों विचों मैं बोलती रहूंगी तो कल नूं 4 बजे अपना गाना आना वहम सारयां ने सुनना एक मेरे ख्याल से मैं 6 महीने पहला ही गाना बनाया सी देसी रूट्स का म्यूजिक है मेरा अपना सॉरी देसी रूट्स का अगला गाना किड का म्यूजिक है द किड बहुत सोहना मुंडे का काम है बड़ा सोहना म्यूजिक दिता तो मेरे अपने लिरिक्स ने कंपोजिशन भी मेरी अपनी है सो सारा कुछ एक अच्छा टीम वर्क है वीडियो डायरैक्ट भी मैं खुद किया तो होर की सीगा सो सारी टीम जिनी भी आ वहम दी बिलीव दी टीम थैंक यू सो मच जेडे बहुत बहुत ज्यादा मेहनत कर रहे ने शिल्पा जी लवेश एवरीवन थैंक यू सो मच संदीप
संदीप वर्क, वो भी कुड़ी बहुत मेहनत करती है, मेरी टीम की कुड़ी है, एंड होर सारे रूप का मेकअप आ मैम सॉन्ग तुसी लिखे। हाँ जी हाँ जी सर, मैं लिखिया जी, मैं लिखिया ते मैम थानू वोट देंगे रब्बा। मैं कदों वोटां च खड़ी होन लगी हाँ, आप सपोर्ट करने वाले जो आप सारे जेडे सच ले पंजाब के भले लिए खड़े आप उन्होंने सपोर्ट करनी है। मैं थोड़े तो अर्गी हाँ, कोई मैनू इदा का मेरा कोई सीन नहीं है। एडमी अनमोल गगन मान सोनू जी कह रहे ने, थोड़े वगू बहुत सारे कह रहे हैं। मैम जी कोई गाना सुना दो, गाना जो कल होना हुक लाइन सुना। स्टार्टिंग कितन दी, हो पागल नहीं हुई कदे फेम पाउण लई, कम पुठे नहीं हो किते दुनिया च छाउण लई, मेहनत दा हाथ फड़ चढ़ी यार कान, कम पुठे नहीं हो किते दुनिया च छाउण लई। अच्छा लगना तुहानू गाना, सारे एक स्टोरी आ, स्टोरी बेस्ड गाना, गाने दी वीडियो सिंक बेस्ड आ, बट जो माहौल मैं अज तो 6 महीने पहला लिखिया सारा कुछ बनाया, ये नाल एक होर गाना लिखा सी, दो गाने कट्ठे लिखे सी, वे तो बाद रिलीज करांगे। ते मैनू बालियां गल्लां ते आउंदियां नहीं, मैं कोशिश कर रही हां भी गल्लां गुल्लां करदी रहां। चिंता ना करी जट्टीए तुक्की कढ दवांगे। फोन आ रहा प्रीत। अच्छा बहुत खूब मैम, आई लाइक योर एटीट्यूड, थैंक यू। उल्ट गा गई, उल्ट गा गई, कहते उल्ट थोड़ी गाया, सही गाया, थोनू ज्यादा पता मैं लिखा आप मैनू पता। ते लड़िया ना करो इन्ना ज्यादा एवें, कल मैं परसों एक पोस्ट पाई सी, कल पाई सी, किन्ना रौला पाया सारे ने, उते दुख तोड़ दे रौला पा पा के, वह कहें असी इधर क्यों लड़ी आने, कोई कहता अं डिसलाइक कर देंगे। वीर जी जे कि आ डिसलाइक वाले बटन तुसी ना जो वोटा पैंदियां कालिया कांग्रसियां ते दबे होंदे ते किसान अच खुशखुशियां ना करते, पंजाब की नौजवान पीढ़ी बेरोजगार ना होंगी, एक तो मैं ऐ नहीं समझ आती भी फेक आई डी किवें बनाने, जेडे गलत कमेंट भी आते ना कई बार, वह कभी सही बंदे नहीं होंगे, उन्होंने आई डी खोल के देखो तो किसी ते दो फॉलोअर होंगे, किसी नूं इक लाइक होंदा, ते ये बंदे कलाकारां दे आपस च वैर पवा देंदे, अगला कहिंदा भी पता नहीं वह कलाकार करवा रहा। कल मैं थोड़े नाल शेयर किया सी वह फेक आई डियां ने, हुण ये तो नहीं कि वह कलाकार करवा रहे, नहीं है ये आम पबलिक है, आम पबलिक किन्ने कु जने होने, दो तीन बंदे होंदे उन्होंने फेक आई डियां वाले काम किए होंदे, बई फेक आई डियां यार क्या काम करते हैं, इन्नी वेल किवें आ तुहानू, इन्नी मतलब खुल, जे तुसीं कितें आ फेक आई डियां बना के अकाली कांग्रसियां नूं निंदे होवे ना लान तां पाईआं होण ते शायद साडा पंजाब सौखा हो जांदा। की करी जांदे हो इन्नी मेहनत कादों लाउंदे हो, असीं आह कर दांगे उह कर दे, की फर्क पैंदा इन्हां गल्लां नाल, जे आपां इह गल कहिंदे वी इक दूजे दी इज्जत करो भाई, मिल के रहो रल मिल के, उह च की माड़ी गल है, सारिआं दे तां मैं गाणे सुणदी हां, सारिआं दीआं पोस्टां पाउंदी हां, आपां कहिहड़ा ग्रुप च आ, सारिआं नूं आपां प्यार करदे हां, जिहड़ा बंदा वधीआ गाउंदा जो वी आ, ते जिहड़ा कोई जे तुसीं हुण साडा फर्ज बणदा ना, जे तुसीं हर एक चीज़ नूं तरीके नाल कहा जा सकदा, जे कोई किसी चीज़ नूं थोनू किसी चीज़ का किसी ते गुस्सा उहनूं तरीके नाल कहो, कोई गल नहीं, इह थोड़ी हुंदा उमड़ के रौला पाई जाने, एवं कलाकारा एक दूजे ना वैर पवाई जाने। हुण जिहड़े इत्थे गलत कमेंट करदे, मैं इह मन्ना वी इहनूं कोई कलाकार करवा रहा, नहीं उन्होंने उन्होंने की लोड़ है, वेले थोड़ी ने, दो चार बंदे एवं फेक आई डियां बना के लगे हुए ने, होर कोई काम हैगा, जे तुसीं अपने हक मंगे होंदे ना इन्ना जोर ला के, आ फेक आई डियां थोड़े थोनू तो तरीका बड़ा आउंदा, बड़े मेरे लगता 10-10 हज़ार आई डियां बना लेंगे, ज्यों लगे तेरे धुक्की पेल देंगे, तो अं आह कर देंगे, तेरी बना देंगे रेल, तेरी कर देंगे आह, तेरे कर देंगे डिसलाइक, कल तेरे गाने ते डिसलाइक कर देंगे, ओ मेरे रब्बा कितों सीखदे इन्ना कुछ करना, क्यों इन्ना दुख तोड़ दे,
ਉਹ ਜਿਹੜੇ ਮਾਨਸਾ ਥੋੜੇ ਦਿਨ ਪਹਿਲਾਂ ਇੱਕ ਕਿਸਾਨ ਨੇ ਆਤਮ ਹੱਤਿਆ ਕਰ ਲਈ ਡੀਸੀ ਦਫ਼ਤਰ ਦੇ ਬਾਹਰ, ਕਾਸ਼ ਤੁਸੀਂ ਉਹਨਾਂ ਦੇ ਖਿਲਾਫ ਬੋਲੇ ਹੁੰਦੇ, ਉਹ ਜਿਹੜਾ ਲੀਡਰ ਆ ਕੇ ਉੱਥੇ ਸਾਰਾ ਮਾਹੌਲ ਖਰਾਬ ਕਰਕੇ ਗਿਆ, ਕਾਸ਼ ਤੁਹਾਡੀਆਂ ਫੇਕ ਆਈਡੀਆਂ ਉੱਥੇ ਕੰਮ ਆ ਜਾਣ। ਫੇਕ ਆਈਡੀਆਂ ਯਾਰ, ਕੋਈ ਰੀਅਲ ਤੇ ਬੰਦਾ ਹੀ ਨਹੀਂ ਬੋਲਦਾ, ਰੀਅਲ ਸਿਆਣਾ ਬੰਦਾ ਤੇ ਬੋਲਦਾ ਹੀ ਨਹੀਂ ਇਹਨਾਂ ਚੀਜ਼ਾਂ ਉੱਤੇ। ਕਿਤੇ ਅੱਗੇ ਗੁੱਸਾ ਕਰੋ, ਅੱਗੇ ਤੁਸੀਂ ਫਲਾਣੀ ਸਿੰਗਰ ਤੇ ਉਹ ਬੋਲਿਆ ਸੀ ਯਾਰ, ਉੱਤੇ ਵੀ ਫੇਕ ਆਈਡੀਆਂ ਹੀ ਬੋਲਦੀਆਂ ਸੀ। ਕਦੀ ਨੀ ਕੋਈ ਕਲਾਕਾਰ ਕਿਸੇ ਨੂੰ ਮਾੜਾ ਕਹਿੰਦਾ ਹੁੰਦਾ ਇਸ ਤਰੀਕੇ, ਜਿੰਨਾ ਟਾਈਮ ਸਾਹਮਣੇ ਵਾਲਾ ਕੋਈ ਪੰਗਾ, ਜੋ ਪੰਗਾ ਲਊਗਾ ਅਸੀਂ ਬਣਾ ਦਾਂਗੇ ਰੇਲ ਉਹਨਾਂ ਦੀ। ਪੰਗਾ ਕਿਸੇ ਨੇ ਲਿਆ ਹੀ ਨੀ, ਕਦੇ ਕਿਸੇ ਨੇ ਕੁਛ ਕਿਹਾ ਨੀ। ਮੈਂ ਆਹ ਫੇਰ 4-5 ਬੰਦੇ ਜਿਨ੍ਹਾਂ ਨੇ ਹਜ਼ਾਰਾਂ ਫੇਕ ਆਈਡੀਆਂ ਬਣਾ ਕੇ ਇੱਥੇ ਫੇਕ ਕਮੈਂਟ ਕਰ ਰਹੇ ਆ, ਮੈਂ ਉਹਦੇ ਚੱਕਰ 'ਚ ਕਿਸੇ ਆਰਟਿਸਟ ਦੇ ਖਿਲਾਫ਼ ਕਿਉਂ ਜਾਵਾਂ? ਜਾਂ ਤੁਸੀਂ ਕਹਿ ਰਹੇ ਹੋ ਤੁਸੀਂ ਜਦੋਂ ਉਹ ਸਿੰਗਰ ਨੂੰ ਉਹਨੇ ਬੋਲਿਆ ਤੇ ਤੁਸੀਂ ਕਿਹਾ ਨੀ, ਮੈਂ ਤੇ ਅੱਜ ਤੱਕ ਦੇਖਿਆ ਨੀ ਕੁਛ ਕਿਸੇ ਨੂੰ ਬੋਲਦਾ ਕੋਈ। ਆਹੀ ਫੇਕ ਆਈਡੀਆਂ ਬਣਾ ਬਣਾ ਸਿੰਗਰ ਦਾ ਨਾਂ ਖਰਾਬ ਕਰ ਰਹੇ ਹੋ ਤੁਸੀਂ, ਇੱਕ ਦੂਜੇ ਦਾ ਆਪਸ 'ਚ ਵੈਰ ਪਵਾ ਰਹੇ ਹੋ। ਵਾਏ ਮੈਂ ਕਹਿੰਦੀ ਹਾਂ ਵੀ ਕਲਾਕਾਰ ਮਹਿਕਮੇ 'ਚ ਨਾ ਉਲਝੋ ਮੇਰੇ ਵੀਰ, ਕੋਈ ਨਾ ਮੇਰੇ ਕਰ ਲਓ ਜਿਹੜੇ ਡਿਸਲਾਈਕ ਕਰਨੇ ਨੇ, ਜੇ ਤੁਹਾਡੇ ਮਨ ਨੂੰ ਖੁਸ਼ੀ ਹੁੰਦੀ ਆ ਉਹ ਮੈਂ ਕਹਿੰਦੀ ਵੀ ਜਿਹੜੇ ਫੇਕ ਆਈਡੀਆਂ ਬਣਾਈਆਂ ਹੋਈਆਂ, ਪਲੀਜ਼ ਇਹ ਜਿਹੜੇ ਸਰਕਾਰਾਂ ਨੇ ਸਾਡੇ ਲੋਕਾਂ ਨੂੰ ਜਾਂਦੇ ਜੀ ਮਾਰਤਾ, ਖਾ ਲਿਆ, ਬਰਬਾਦ ਕਰਤਾ, ਉੱਥੇ ਵੀ ਵਰਤੋ ਇਹਨਾਂ ਨੂੰ ਯਾਰ। ਤੁਹਾਡਾ ਕੰਮ ਚੰਗਾ ਤੁਹਾਡਾ, ਜਿਹਨੂੰ ਵੀ ਆ ਤਰੀਕੇ ਜੇ ਹੁੰਦੇ ਨਾ ਕੰਮ ਕਰਨ ਦੇ, ਆਹ ਫਲਾਣਾ ਧਿਉਂਕਾ, ਕੋਈ ਸਹੀ ਬੰਦਾ ਤੇ ਗਲਤ ਕਮੈਂਟ ਕਰਦਾ ਹੀ ਨੀ। ਸਿਆਣਾ ਬੰਦਾ ਉਹਦੇ ਕੋਲ ਕਿੱਥੇ ਵੇਲ ਆ, ਕਿਉਂ ਕਰੂਗਾ? ਉਹਨੂੰ ਜ਼ਿੰਦਗੀ 'ਚ ਹੋਰ ਕੰਮ ਬਹੁਤ ਜ਼ਿਆਦਾ ਆ। ਅਸੀਂ ਉਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਐਵੇਂ ਪਕਾਈ ਮਾਰੀ ਜਾਂਦੇ ਰਹਿੰਦੇ ਡੰਗਰ ਜੇ। ਵੀ ਸਿਆਣੀ ਗੱਲ ਕਰਿਆ ਕਰੋ, ਫਿਰ ਮੈਂ ਤੁਹਾਡੇ ਪੜ੍ਹ ਰਹੀ ਹਾਂ, ਗਾਣਾ ਸੁਣਾ ਦਿਓ ਯਾਰ, ਮੇਰਾ ਮੂਡ ਤੇ ਦੇਖ ਲਿਆ ਕਰੋ। ਮੈਂ ਥੋੜ੍ਹੀ ਹੁਣ ਇਸ ਟਾਈਮ ਤੁਹਾਨੂੰ ਦੱਸ ਰਹੀ ਹਾਂ, ਇੱਕ ਤਾਂ ਤੁਸੀਂ ਤੁਹਾਨੂੰ ਖੁਸ਼ ਹੋਣੀ ਚਾਹੀਦੀ, ਖੁਸ਼ੀ ਹੋਣੀ ਚਾਹੀਦੀ ਹੈ। ਮੈਂ ਮਸਾਂ ਮਸਾਂ ਇੰਸਟਾਗ੍ਰਾਮ 'ਤੇ ਲਾਈਵ ਆਈ ਹਾਂ। ਓਕੇ, ਕਮੈਂਟਸ, ਇੰਨੇ ਕਮੈਂਟ ਆ ਗਏ, ਕਿਸੇ ਨੇ ਕਿਹਾ ਵੀ ਇਹ ਕੁਛ ਨਹੀਂ ਕਰਨ ਜੋਗੇ, ਗੱਲਾਂ ਜੋਗੇ ਆ। ਦੇਖੋ ਅਸੀਂ, ਤੁਸੀਂ ਪਤਾ ਨਹੀਂ ਕਿਹਨੂੰ ਕਹਿ ਰਹੇ ਹੋ, ਸਾਹਮਣੇ ਵਾਲੇ ਨੂੰ ਕਹਿ ਰਹੇ ਹੋ, ਕੋਈ ਰੀਅਲ ਹੈ ਹੀ ਨਹੀਂ, ਸਾਰੇ ਫੇਕ ਆਈਡੀਜ਼ ਨੇ ਮੇਰਾ ਵੀਰ। ਉਹਨਾਂ ਨੇ ਕੀ ਕਰਨਾ, 4-5 ਬੰਦਿਆਂ ਨੇ 10,000 ਫੇਕ ਆਈਡੀਆਂ ਬਣਾਈਆਂ ਨੇ, ਉਹ ਆਪਸ 'ਚ ਹੀ ਕਲਾਕਾਰਾਂ ਨੂੰ ਲੜਾ ਰਹੇ ਆ। ਕਿਸੇ, ਜੇ ਅਸੀਂ ਸਾਰੇ ਇੱਕ ਫੈਮਿਲੀ ਆ, ਇੱਕ ਦੂਜੇ ਨੂੰ ਸਮਝਾਉਣਾ ਕਿ ਇੱਕ ਦੂਜੇ ਨਾਲ ਇੱਜ਼ਤ ਨਾਲ ਰਹੋ। ਜੇ ਤਾਂ ਕੋਈ ਬੰਦਾ ਤੁਹਾਡੇ ਨਾਲ ਡਾਇਰੈਕਟ ਪੰਗਾ ਲੈ ਰਿਹਾ, ਤੁਹਾਨੂੰ ਗਲਤ ਕਹਿ ਰਿਹਾ, ਤੁਸੀਂ ਉਹਦੇ ਨਾਲ ਭਿੜੋ। ਜੇ ਤੁਹਾਨੂੰ ਕੋਈ ਬੰਦਾ ਸਿੱਧਾ ਆ ਕੇ ਤੁਹਾਡੇ ਮੱਥੇ 'ਚ ਵੱਜਦਾ ਤੇ ਦੱਸੋ ਅਗਲੇ ਨੂੰ ਵੀ ਉਹਦਾ ਨਤੀਜਾ, ਬਿਨਾਂ ਗੱਲ ਤੋਂ ਕਿਉਂ ਖੂਨ ਆਪਣਾ ਸੁਕਾਈ ਜਾਂਦੇ ਹੋ? ਉਹ ਸਾਰੇ ਕਲਾਕਾਰ ਆਪਦੇ ਘਰੇ ਬੈਠੇ ਟੀਵੀ ਦੇਖੀ ਜਾਂਦਾ, ਕੋਈ ਆਪਦੀ ਮੌਤ 'ਚ ਬੈਠੇ ਆ, ਨਜ਼ਾਰੇ ਨਾਲ ਬੈਠੇ ਆ, ਤੁਸੀਂ ਖੂਨ ਸੁਕਾਈ ਜਾਂਦੇ ਹੋ, ਦੁੱਕੀ ਵੇਲ ਦਿਆਂਗੇ, ਧੁੱਕੀ ਵੇਲ ਦਿਆਂਗੇ, ਆਹ ਕਰ ਦਾਂਗੇ, ਐਵੇਂ ਘਰੇ ਬੈਠੇ ਨਜ਼ਾਰੇ ਲਈ ਜਾਂਦੇ ਆ। ਸਿਆਣੇ ਬਣਿਆ ਕਰੋ, ਸਿਆਣੇ ਬਣਿਆ ਕਰੋ, ਐਵੇਂ ਇੱਕ ਦੂਜੇ ਨਾਲ ਆਰਟਿਸਟਾਂ ਦੇ ਡਿਫਰੈਂਸਿਸ ਨਾ ਕ੍ਰੀਏਟ ਕਰੋ। ਕਿਸੇ ਨੂੰ ਇਹ ਕਹਿਣਾ ਕਿ ਮੈਂ ਪਹਿਲਾਂ ਵੀ ਕਿਹਾ ਕਿ ਮੈਂ ਸਭ ਦੇ ਗਾਣੇ ਸੁਣੇ ਆ, ਇਹ ਸਭ ਨੂੰ ਪਤਾ ਤੇ ਮੈਂ ਸੁਣਦੀ ਹਾਂ, ਮੈਂ ਆਪਾਂ ਕਿਸੇ ਦੇ ਗੁਲਾਮ ਨਹੀਂ ਹਾਂ, ਜਿਹਦਾ ਜੀ ਕਰਦਾ ਸੁਣਾਂਗੇ। ਪਰ ਜਿਹੜੀ ਚੀਜ਼ ਗਲਤ ਆ ਉਹ ਗਲਤ ਹੈ, ਉਹਦੇ ਲਈ ਮੈਂ ਬੋਲਣਾ, ਉਹ ਚਾਹੇ ਜਿਹੜਾ ਮਰਜ਼ੀ ਗਲਤ ਆ। ਮੇਰੇ ਕੋਲ ਕੋਈ ਚੀਜ਼ ਸਾਬਤ ਕਰੋ ਵੀ ਇਹਨੇ ਆਹ ਕੰਮ ਗਲਤ ਕੀਤਾ, ਕੋਈ ਕੀ ਕਰ ਰਿਹਾ ਇਹ ਉਹਦੀ ਚੋਇਸ ਆ, ਉਹਦੀ ਮਰਜ਼ੀ ਆ, ਠੀਕ ਹੈ? ਉਹਦੇ ਤੇ ਆਪਾਂ ਪੱਤੀ ਨਹੀਂ ਜਿਤਾਈ, ਨਾ ਮੈਂ ਅੱਜ ਤੱਕ ਜਿਤਾਈ, ਅਗਲੇ ਦੀ ਮਰਜ਼ੀ, ਜਿਹੜਾ ਜਿਹਨੇ ਜੀ ਕਰਦਾ ਗਾਈ, ਚਲੋ ਲੋਕ ਫੈਸਲਾ ਕਰਨਗੇ ਅਸੀਂ ਕਿਹਨੂੰ ਸੁਣਨਾ ਕਿਹਨੂੰ ਨਹੀਂ ਸੁਣਨਾ, ਠੀਕ ਹੈ? ਉਹਦਾ ਫੈਸਲਾ ਹੁੰਦਾ ਵੀ ਆ, ਲੋਕ ਬੋਲਦੇ ਵੀ ਆ, ਲੋਕ ਕਹਿੰਦੇ ਵੀ ਆ ਵੀ ਆਹ ਚੀਜ਼ ਗਾਉਣੀ ਚਾਹੀਦੀ, ਆਹ ਚੀਜ਼ ਨਹੀਂ ਗਾਉਣੀ ਚਾਹੀਦੀ। ਪਰ ਇੱਕ ਦੂਜੇ ਨਾਲ ਪਿਆਰ ਨਾਲ, ਮੁਹੱਬਤ ਨਾਲ, ਰਿਸਪੈਕਟ ਨਾਲ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਰੌਲਾ ਨਾ ਪਾਇਆ ਕਰੋ ਫਾਲਤੂ ਦਾ ਇਹਨਾਂ, ਕੀ ਲਿਖਿਆ, ਪੂਰੀ ਇੰਡਸਟਰੀ 'ਚ ਤੁਸੀਂ ਹੋ, ਮਾਨ ਸਾਹਿਬ ਦੇ ਹੱਕ 'ਚ ਬੋਲੇ, ਫਿਰ ਲੈਣ ਵਾਸਤੇ ਬਹੁਤ ਸਿੰਗਰਾਂ ਬੰਦੇ ਦੇਖੇ ਨੇ। ਮੈਂ ਹਮੇਸ਼ਾ ਸੱਚ ਲਈ ਬੋਲਦੀ ਹਾਂ, ਸਹੀ ਲਈ ਬੋਲਦੀ ਹਾਂ। ਮੇਰਾ ਕੋਈ ਇੱਥੇ ਮਾਸੀ ਦਾ ਮੁੰਡਾ ਨਹੀਂ, ਕੋਈ ਮੇਰੀ ਭੂਆ ਦਾ ਮੁੰਡਾ ਨਹੀਂ, ਜੋ ਸਹੀ ਹੈ
ਉਹ ਬੋਲਾਂਗੇ। ਅੱਜ ਤੱਕ ਤੁਹਾਨੂੰ ਸਭ ਨੂੰ ਪਤਾ ਮੈਂ ਕਦੇ ਕਿਸੇ ਬਾਰੇ ਟਿੱਪਣੀ ਕਰਨ ਦੀ ਲੋੜ ਨਹੀਂ। ਕੱਲ ਦੇ ਉਹ ਸਿੱਧੂ ਬਾਰੇ ਲੱਗੇ ਪਏ ਨੇ ਇੱਦਾਂ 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 ਇੱਦਾਂ, ਮੈਨੂੰ ਵਧੀਆ ਜਾਣਦਾ ਮੁੰਡਾ, ਉਹ ਸਾਡੇ ਪਿੰਡਾਂ ਦਾ ਮੁੰਡਾ ਹੈ। ਮੈਨੂੰ ਮੈਂ ਤੇ ਉਹਨੂੰ ਪਰਸਨਲੀ ਵੀ ਕਿਹਾ ਸੀ ਵੀ ਆਪਾਂ ਆਪਣੇ ਤੋਂ ਜੇ ਕੋਈ ਸੀਨੀਅਰ ਬੰਦਾ, ਹਰ ਗੱਲ ਕਹਿਣ ਦਾ ਇੱਕ ਤਰੀਕਾ ਹੁੰਦਾ, ਤੇ ਮੈਂ ਕੋਈ ਉਸ ਚੀਜ਼ ਦੇ ਉੱਤੇ ਇਹ ਨਹੀਂ ਕਿਹਾ ਕਿ ਹਾਂ ਹਾਂ ਇਹਨੇ ਆਹ ਕੀ ਗਾਉਂਦਾ ਉਹ ਕੀ ਗਾਉਂਦਾ, ਮੈਂ ਉਸ ਚੀਜ਼ ਤੇ ਕੰਪੈਰੀਜ਼ਨ ਨਹੀਂ ਕੀਤਾ। ਠੀਕ ਹੈ, ਕੋਈ ਇੱਥੇ ਮੇਰਾ ਵੈਰੀ ਨਹੀਂ ਆ, ਸਾਰੇ ਮੇਰੇ ਲਈ ਤੇ ਜੋ ਜੋ ਚੀਜ਼ ਮੈਨੂੰ ਸਹੀ ਲੱਗਦੀ ਹੈ ਮੈਂ ਬੋਲਦੀ ਹਾਂ, ਤੇ ਮੈਂ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਸੱਚ ਬੋਲਣ ਤੋਂ, ਤੇ ਮੈਂ ਕਿਸੇ ਦੇ ਖਿਲਾਫ ਨਹੀਂ ਆ। ਉਹਦੇ ਗਾਣੇ ਬਥੇਰੇ ਸੁਣੇ ਆ, ਮੈਂ ਬਥੇਰੀਆਂ ਪੋਸਟਾਂ ਪਾਈਆਂ, ਐਪਰੀਸ਼ੀਏਟ ਕੀਤਾ ਹਮੇਸ਼ਾ ਮਾਨ ਸਾਹਿਬ ਨੂੰ, ਤੇ ਮੈਂ ਫੋਲੋ ਕਰਦੀ ਹਾਂ ਸ਼ੁਰੂ ਤੋਂ, ਰਿਸਪੈਕਟ ਕਰਦੀ ਹਾਂ ਜਿੰਨਾ ਟਾਈਮ ਉਹਨਾਂ ਕੋਲ ਬੈਠੀ ਹਾਂ, ਹਮੇਸ਼ਾ ਸਿੱਖਣ ਨੂੰ ਮਿਲਦਾ, ਸਿਰ ਤੇ ਹੱਥ ਰੱਖ ਕੇ ਮਿਲਦੇ, ਇੱਦਾਂ ਬੱਚਿਆਂ ਵਾਂਗੂ ਮਿਲਦੇ ਆ। ਸੋ ਚੀਜ਼ ਮੈਨੂੰ ਉਹਨਾਂ ਦੀ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ। ਸਾਰੇ ਵਧੀਆ ਨੇ, ਗਲਤ ਨੂੰ ਗਲਤ ਤੇ ਬੋਲਣਾ ਬਹੁਤ ਜ਼ਰੂਰੀ ਹੈ, ਡਬਲ ਸਟੈਂਡਰਡ ਗੱਲ ਨਹੀਂ। ਫਿਰ ਪਿੱਛੇ ਲੜੀ ਜਾਣਗੇ, ਉਹ ਕਹਿੰਦੇ ਅਸੀਂ ਉਹਦੇ ਨਾਲ ਆ, ਉਹ ਕਹਿੰਦੇ ਅਸੀਂ ਉਹਦੇ ਨਾਲ ਆ, ਐਵੇਂ ਹੀ ਰੌਲਾ ਪਾਈ ਜਾਂਦੇ ਨੇ। ਇੱਧਰ ਧਿਆਨ ਹਟਾ ਲਓ, ਉੱਧਰ ਹੱਕ ਲੈ ਲਓ, ਆਪਣੇ ਹੱਕ ਲੈਣੇ ਆ। ਪਤਾ ਤੁਹਾਨੂੰ ਤੁਹਾਡੇ ਕੀ ਕਾਨੂੰਨੀ ਅਧਿਕਾਰ ਨੇ, ਕਿਹੜੇ ਕਿਹੜੇ ਹੱਕ ਨੇ ਤੁਹਾਡੇ, ਕਿੱਥੇ ਕਿੱਥੇ ਤੁਹਾਡਾ ਪੈਸਾ ਡੁੱਬਿਆ ਪਿਆ, ਸਰਕਾਰੀ ਖਜ਼ਾਨਾ ਕਿੰਨਾ ਹੁੰਦਾ, ਕੈਪਟਨ ਸਾਹਿਬ ਨੇ ਤੁਹਾਨੂੰ ਕਿਵੇਂ ਲੁੱਟ ਲਿਆ, ਬਾਦਲ ਸਾਹਿਬ ਨੇ ਤੁਹਾਨੂੰ ਕਿਵੇਂ ਲੁੱਟ ਲਿਆ, ਕੁਛ ਪਤਾ ਹੈ ਕਿਸੇ ਨੂੰ? ਪਰ ਫੇਕ ਆਈਡੀ ਵਾਲਿਆਂ ਨੂੰ ਕਿੱਥੇ ਪਤਾ ਹੋਣਾ, ਵਿਚਾਰੇ ਚਾਰ ਪੰਜ ਜਣੇ, ਇੱਕ ਤੇ ਕੋਰਸ ਪਤਾ ਨਹੀਂ ਕਿੱਥੋਂ ਕੀਤਾ ਇਹ ਫੇਕ ਆਈਡੀਆਂ ਵਾਲਾ ਇਹਨਾਂ ਨੇ। ਮੈਂ ਕਹਿੰਦੀ ਬਈ ਸਿਆਣੇ ਬਣੋ ਸਾਰੇ ਜਣੇ, ਹਨਾ ਇਹੋ ਜਿਹੀਆਂ ਛੋਟੀਆਂ ਛੋਟੀਆਂ ਗੱਲਾਂ ਤੇ ਨਹੀਂ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਭਕਾਈ ਨਹੀਂ ਮਾਰੀ ਦੀ ਹੁੰਦੀ। ਸਾਰਿਆਂ ਨੂੰ ਜਾਣਦੀ ਹਾਂ ਮੈਂ ਤੇ ਸਾਰਿਆਂ ਨੂੰ ਪਤਾ ਇਸ ਗੱਲ ਦਾ, ਤੇ ਆਰਟਿਸਟਾਂ ਦਾ ਇੱਕ ਦੂਜੇ ਨਾਲ ਵੈਰ ਪਵਾਉਣਾ ਬੰਦ ਕਰੋ, ਫੇਕ ਆਈਡੀਆਂ ਵਾਲੇ ਬਣਾ ਬਣਾ ਕੇ ਉਹ ਉਹਨੂੰ ਪਹਿਲਾਂ ਇੱਕ ਆਰਟਿਸਟ ਨੂੰ ਫੇਕ ਆਈਡੀਆਂ ਬਣਾ ਬਣਾ ਉਹਨੂੰ ਟੋਰਚਰ ਕੀਤਾ, ਉਹਨੂੰ ਲੱਗਿਆ ਮੈਨੂੰ ਉਹ ਆਰਟਿਸਟ ਕਰ ਰਿਹਾ। ਯਾਰ ਕਿਸੇ ਨੇ ਕਿਸੇ ਨੂੰ ਬੋਲਿਆ ਕੀ ਹੈ ਕਦੇ? ਮੈਨੂੰ ਸਬੂਤ ਪੇਸ਼ ਕਰੋ ਕਿ ਬੱਬੂ ਮਾਨ ਸਾਹਿਬ ਨੇ ਅੱਜ ਤੱਕ ਬੋਲ ਕੇ ਕਿਸੇ ਬੰਦੇ ਨੂੰ ਮਾੜਾ ਕਿਹਾ, ਕਿਹੜੇ ਬੰਦੇ ਨੂੰ ਮਾੜਾ ਕਿਹਾ, ਕਿਹਦਾ ਨਾਂ ਲੈ ਕੇ ਕਿਹਨੂੰ ਮਾੜਾ ਕਹਿਤਾ, ਕਿਸੇ ਦੇ ਕਿਸੇ ਨੂੰ? ਮੈਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੀ, ਮੈਂ ਕਹਿੰਦੀ ਵੀ ਪਿਆਰ ਨਾਲ ਰਹੋ, ਸਤਿਕਾਰ ਨਾਲ ਰਹੋ। ਹਮੇਸ਼ਾ ਜੇ ਕਿਸੇ ਤੇ ਗੁੱਸਾ ਤਾਂ ਤਰੀਕੇ ਨਾਲ ਕੱਢਿਆ ਜਾਂਦਾ ਵੀ ਭਾਈ ਆਹ ਗੱਲ ਮੈਨੂੰ ਤੇਰੀ ਚੰਗੀ ਨਹੀਂ ਲੱਗੀ। ਏਦਾਂ ਨਹੀਂ ਹੁੰਦਾ ਵੀ ਤੁਸੀਂ ਆਪਣੇ ਤੋਂ ਵੱਡੇ ਆਰਟਿਸਟਾਂ ਦੀ, ਸੀਨੀਅਰ ਆਰਟਿਸਟਾਂ ਦੀ ਇੱਜ਼ਤ ਕਰਨੀ ਤੇ ਬਹੁਤ ਜ਼ਰੂਰੀ ਹੈ। ਠੀਕ ਹੈ, ਆਹੋ ਲੋਕਾਂ ਦੀ ਸੋਚ, ਲੋਕ ਕਾਮਲੇ ਐਵੇਂ ਅਣਖ ਜਗਾਈ ਬੈਠੇ ਨੇ ਕੱਲਾ ਕਰਾਂ ਪਿੱਛੇ, ਕਾਮਲੇ ਨਾ ਆਉਣ ਤੇ ਕਾਹਦੀਆਂ ਤੁਸੀਂ ਅਣਖਾਂ ਜਗਾਈਆਂ, ਚੰਗੇ ਮਾੜੇ ਪੈਸੇ ਕਮਾਈ ਜਾਂਦੇ, ਸਾਰੇ ਆਪਦੇ ਆਪਦੇ ਘਰਾਂ ਚ ਬੈਠੇ ਆ, ਆਹ ਦੇਖ ਲਓ ਵਧੀਆ ਸੈੱਟ ਆ ਕੰਮ, ਓਕੇ ਰਿਪੋਰਟਾਂ, ਤੁਸੀਂ ਕੀ ਲੈਣਾ ਯਾਰ? ਤੁਸੀਂ ਗਾਣੇ ਸੁਣਿਆ ਕਰੋ, ਜੇ ਗਾਣਾ ਵਧੀਆ ਲੱਗਦਾ ਸੁਣ ਲਿਆ ਕਰੋ, ਨਹੀਂ ਵਧੀਆ ਲੱਗਦਾ ਨੰਘਾ ਦਿਆ ਕਰੋ। ਇਹ ਤੇ ਸਾਡੇ ਪਿੱਛੇ ਥੋੜੀ ਲੜੀਦਾ ਹੁੰਦਾ, ਕਲਾਕਾਰਾਂ ਪਿੱਛੇ ਨਹੀਂ ਲੜੀਦਾ ਹੁੰਦਾ, ਸਪੋਰਟ ਕਰਿਆ ਕਰੋ, ਪਿਆਰ ਕਰਿਆ ਕਰੋ। ਪਰ ਕੋਈ ਚੀਜ਼ ਗਲਤ ਤਾਂ ਸਿੰਪਲ ਕਹਿ ਦਿਓ, ਕਹਿੰਦੇ ਹੁੰਦੇ ਆ ਬੰਦਾ ਗਾਲਾਂ ਉਦੋਂ ਕੱਢਦਾ ਜਦੋਂ ਉਹਦੀ ਇਨਸਾਨੀਅਤ ਮੁੱਕ ਜਾਏ, ਜਦੋਂ ਉਹਦੇ ਕੋਲ ਸ਼ਬਦ ਮੁੱਕ ਜਾਣ, ਥੱਲੇ ਬਹਿ ਕੇ ਥੋਡੀਆਂ ਤੇਰੀਆਂ ਕੀ ਚੰਗਾ ਲੱਗਦੀਆਂ ਇਹ ਗੱਲਾਂ। ਗਾਲਾਂ ਬੰਦੇ ਦੇ ਮੂੰਹ 'ਚ ਉਦੋਂ ਆਉਂਦੀਆਂ ਜਦੋਂ ਉਹਦੇ ਅੰਦਰ ਸੰਸਕਾਰ ਖਤਮ ਹੋ ਜਾਂਦੇ ਆ। ਅਸੀਂ ਪੰਜਾਬੀ ਕੌਮ ਦੇ ਵਿੱਚ ਜਨਮ ਲਿਆ, ਪੰਜਾਬੀ ਕੌਮ ਦੇ ਵਾਰਸ ਹਾਂ, ਇਹੋ ਜਿਹੀਆਂ ਗੰਦੀਆਂ ਸ਼ਬਦਾਵਲੀ ਵਰਤਦੇ ਅਸੀਂ ਸੋਹਣੇ ਨਹੀਂ ਲੱਗਦੇ। ਠੀਕ ਹੈ, ਅਤੇ ਰਹੀ ਗੱਲ, ਮੈਨੂੰ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਮੈਂ ਨਾ ਇਹਨਾਂ ਚੱਕਰਾਂ 'ਚ ਪੈਂਦੀ ਹਾਂ, ਅਤੇ ਮੈਂ ਕਹਿੰਦੀ ਹਾਂ ਨਜ਼ਾਰੇ ਲਓ, ਸਰਕਾਰਾਂ ਤੋਂ ਆਪਦੇ ਹੱਕ ਮੰਗੋ, ਉੱਥੇ ਬੋਲਿਆ ਕਰੋ। ਆਹ ਜਿਹੜੇ ਫੇਕ ਆਈਡੀਆਂ ਨੇ ਮੇਰੇ ਵੀਰ, ਤੁਹਾਨੂੰ ਬੇਨਤੀ ਆ ਵੀ ਪਲੀਜ਼ ਆ ਆਈਡੀਆਂ ਆਪਣੀਆਂ ਉੱਧਰ ਵਰਤੋ, ਉੱਧਰ ਲਾਓ ਜ਼ੋਰ ਇਹਨਾਂ ਨਾਲ, ਇੱਦਾਂ ਥੋੜ੍ਹੀ ਹੁੰਦਾ ਯਾਰ, ਕਿਉਂ ਵਿਹਲੇ ਆਪਣਾ ਟਾਈਮ ਵੇਸਟ ਕਰ ਰਹੇ ਹਾਂ, ਕੀ ਲੈਣਾ ਤੁਸੀਂ ਕਿਸੇ ਇਹਨਾਂ ਤੋਂ, ਐਂ ਕਰ ਦਾਂਗੇ ਉਹ ਕਰ ਦਾਂਗੇ, ਕੀ ਹੋ ਜੂ ਉਹਦੇ ਨਾਲ? ਪੰਜਾਬ ਦਾ ਸੁਧਾਰ ਹੋ ਜੂ? ਕਿਸਾਨਾਂ ਨੇ ਖੁਦਕੁਸ਼ੀਆਂ ਕਰਨੀਆਂ ਬੰਦ ਕਰ ਦੇਣੀਆਂ, ਮੰਡੀਆਂ 'ਚ ਫਸਲਾਂ ਰੁਲਣੀਆਂ ਬੰਦ ਹੋ ਜਾਣਗੀਆਂ, ਬੇਰੁਜ਼ਗਾਰੀ ਦਾ ਮਸਲਾ ਹੱਲ ਹੋ ਜੂ, ਧੀਆਂ ਦੇ ਬਲਾਤਕਾਰ ਬੰਦ ਹੋਣੇ ਬੰਦ ਹੋ ਜਾਣਗੇ,
है डिसलाइक करन आ जाए इत्थे आ के गालां कढ़न नाल पंजाब दा कोई सुधार हो जूगा पकाई मरी जांदे रहिंदे आ 24 घंटे डंगर जे सियाणे बण जो निक्के निक्के हैगे तुसीं हक्कां लई बोल रही हां होर किहदे लई बोल रही हां कौन है एक मिनट कला मान 005 पहला तो नाम बई गलत रखे तू आपका तुम भी हकों लिए बोलो तुम क्यों सिंगर पिछे बोल रहे हो नहीं हकों लिए नहीं बोल रही होर मैं कहदे लिए बोल रही अंब तोड़ो मैं कह रही हूं हकों लिए बोल रही हूं कन्ना च रूं तो कड लो पहला आपदे पहला ना सही रखा करो आपका पापा की प्रिंसिस रख के इतने कमेंट करी जाते फेक आईडिया वाले सियाणा बंदा जिहदी ओरिजिनल आईडी है वह कदे बोलदा ही नहीं पुट्ठा उन्हें क्रिटिसाइज करना एक तरीके ना करना भी आ अनमोल तुसीं आ गल बोली है सानू यह गल चंगी नहीं लगी सियाणा बंदा कदे नहीं बोलदा हुंदा असीं आ दस दांगे असीं वह दस दांगे की दस असीं थोड़े बाग चो मरूद तोड़ के लै गए जिहड़ा तुसीं सानू कुछ दस दोगे लड़ी जांदे तोड़े बनाई फिरदे आ जा मैनू दसो माड़ा जा कैप्टन साहब ना वो बंदे मत्था ला के दसो जिसे दसो साडा टैक्स जिहड़ा भरदे आ कित्थे जांदा बोली जाने कच्ची जांदी आ असीं आए कर देंगे असीं कल नूं दसांगे असीं परसों दसांगे खिच चढ़ाई जांदे रहिंदे आ डुब गए तुसीं डुब गया पंजाब ने खा लिया साडे पिछे कलाकारां दे गाने सुणो यार गाने सुणो ब्याहां च वजाओ गड्डियां च वजाओ इंजॉय करो कलाकारां तो सिर्फ उन्हां दे गाने लै सकदे उन्हां दे गाने सुन के इंजॉय कर सकदे वो तो ज्यादा लोड़ तो कोई किसी कलाकार ने कोई बहुत गलत गल करती ओदे ते बोलो वो भी तरीके नाल तुहानू संस्कार है तुसी किस कौम दे हो गुरु नानक देव की धरती ते सच्चे पातशाह गुरु गोबिंद सिंह जी की धरती ते तुसी आ गल्लां कर रहे हो आ गालां है जी भद्दी शब्दावली सुनदी है तुहानू पंजाबी कौम नू एक कहिंदे बई जिंद विद लेंस कहिंदे सिंगरां पिछे लड़ी जांदे आ घर दे घर इन्हां ने कदे सिलंडर नहीं भराया हुंदा बई गल करी कीती कहिण नूं की कहिणा घरे कहिंदे इन्हां ने सिलंडर नहीं भराया हुंदा तड़की उठ के ऐ चक लैण बन्न दिंदे ने जिंदाबाद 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 सिर्फ भगत सिंह शहीद ऊधम सिंह करतार सिंह सराभा ਉਹ ਜਿੰਦਾਬਾਦ ਨੇ ਅਸੀਂ ਕੀ ਕੀਤਾ ਗਾਣੇ ਗਾਏ ਨੇ ਯਾਰ ਜਿੰਦਾਬਾਦ ਵਾਲੀ ਕੀ ਗੱਲ ਕਰਤੀ ਕੁਰਬਾਨੀ ਕਰਤੀ ਦੇਸ਼ ਲਈ ਜਿੱਤਣ ਕੁਰਬਾਨੀ ਕਰਤੀ ਉਦਣ ਬੋਲਿਓ ਉਸ ਕਲਾਕਾਰ ਲਈ ਸਿਰਫ ਗਾਣੇ ਸੁਣਨੇ ਨੇ ਸਾਡੇ ਸਿਰਫ ਗਾਣੇ ਸੁਣੋ ਆਨੰਦ ਲਓ ਸਾਡੇ ਪਿੱਛੇ ਟਾਈਮ ਨਹੀਂ ਬਰਬਾਦ ਕਰਨਾ ਠੀਕ ਹੈ ਗਾਣਾ ਸੁਣਨਾ ਚੰਗਾ ਲੱਗਦਾ ਤਾਂ ਸੁਣ ਲਓ ਨਹੀਂ ਚੰਗਾ ਲੱਗਦਾ ਪਰਾਂ ਕਰੋ ਆ ਜਿਹੜੇ ਬੱਚੇ ਨਵੇਂ ਉੱਠੇ ਨੇ ਵਿਚਾਰੇ 15-20 ਸਾਲ ਦੇ ਤੁਹਾਡੇ ਹੱਥ ਚ ਦੇਸ਼ ਦਾ ਭਵਿੱਖ ਹੈ ਦੇਸ਼ ਦੇ ਭਵਿੱਖ ਨੂੰ ਨਾ ਵੇਚੋ ਇੱਥੇ ਸਮਾਂ ਬਰਬਾਦ ਕਰਕੇ ਸਵੇਰੇ ਲੱਗ ਜਾਂਦੇ ਹੋ ਆਹ ਕਰ ਦਾਂਗੇ ਉਹ ਕਰ ਦਾਂਗੇ ਜਾ ਕੇ ਲੋਟੂ ਸਰਕਾਰਾਂ ਤੋਂ ਆਪਦੇ ਹੱਕ ਮੰਗੋ ਕਿਵੇਂ ਰੁਲ ਗਈ ਮਜ਼ਦੂਰ ਕਿਸਾਨ ਪੰਜਾਬ ਦੇ ਕਿਵੇਂ ਰੁਲ ਗਏ ਧੀਆਂ ਭੈਣਾਂ ਕਿਵੇਂ ਰੁਲ ਗਈਆਂ ਕੀ ਹਾਲਾਤ ਨੇ ਪੰਜਾਬ ਦੇ ਵਿੱਚ ਹੱਕ ਮੰਗੋ ਨਾ ਰੁਲੋ ਕਲਾਕਾਰਾਂ ਪਿੱਛੇ ਮੈਂ ਇਹੀ ਕਹਿੰਦੀ ਹਾਂ ਜਿਹਦੀ ਵੀ ਮੈਨੂੰ ਸਪੋਰਟ ਹੈ ਮੈਂ ਦਿਲੋਂ ਸ਼ੁਕਰਗੁਜ਼ਾਰੀਆ ਕਰ ਦਿਲੋਂ ਸ਼ੁਕਰੀਆ ਕਰਦੀ ਹਾਂ ਉਹਨਾਂ ਦਾ ਲੈ ਇੱਕ ਕਹਿੰਦਾ ਅਸੀਂ ਸੁਣਦੇ ਵੀ ਨਾ ਯਾਰ ਕੋਈ ਗੱਲ ਨਹੀਂ ਮੈਂ ਕਿਹਾ ਵੀ ਨਾ ਸੁਣੋ ਜੇ ਥੋੜਾ ਨਹੀਂ ਜੀ ਕਰਦਾ ਨਾ ਸੁਣੋ ਪਰ ਟਾਈਮ ਨਾ ਵੇਸਟ ਕਰੋ ਇੱਥੇ ਜਿਹਦਾ ਜੀ ਕਰਦਾ ਉਹ ਸੁਣੋ ਨਾ ਟਾਈਮ ਥੋੜੀ ਵੇਸਟ ਕਰੀਦਾ ਹੁੰਦਾ ਸਾਰਾ ਦਿਨ ਸਵੇਰ ਤੋਂ ਲੈ ਕੇ ਹਲੇ ਵੀ ਨਹੀਂ ਹਟਦੇ ਦੇਖ ਆ ਫੇਕ ਆਈਡੀਆਂ ਵਾਲੇ ਨੂੰ ਇੱਕ ਬੰਦਾ ਫੋਲੋ ਕਰਦਾ ਕਿ ਚੁੱਪ ਕਰੋ ਇੱਕ ਬੰਦਾ ਵੀਰ ਤੈਨੂੰ ਫੋਲੋ ਕਰਦਾ ਕੀ ਤੂੰ ਫੇਕ ਆਈਡੀ ਬਣਾ ਕੇ ਤੇਰਾ ਕੀ ਕੌਣ ਆ ਤੂੰ ਇੱਕ ਚਾਰ ਪੰਜ ਬੰਦੇ ਇਹੋ ਜਿਹੀਆਂ ਫੇਕ ਆਈਡੀਆਂ ਬਣਾ ਕੇ ਜਿਉਂ ਲੱਗਦੇ ਆ ਤੇ ਭਕਾਈ ਮਾਣ ਮੂਰਖ ਲੋਕ ਤੇ ਜਿਹੜੇ ਵਧੀਆ ਕਮੈਂਟ ਕਰ ਰਹੇ ਉਹਨਾਂ ਲਈ ਬਹੁਤ ਸਾਰਾ ਪਿਆਰ ਠੀਕ ਹੈ ਕਮੈਂਟ ਮੈਂ ਦੇਖ ਰਹੀ ਹਾਂ ਤੁਹਾਡੇ ਅੱਛੇ ਹੈ
फुल सपोर्ट। थैंक यू ब्रो, बहुत सोहने आ, बहुत सोहने कमेंट आ। बिच फेक आई डी वाले भी है ने, यह जी गल नहीं, हौली हौली आत हटनी उन्होंने, कोई गल नहीं बई। फेक आई डी बनाई चंगे पासे ला लो, थोड़े को टैलेंट आ फेक आई डी बनाने का, पता नहीं किवें बना, समझ तो बहर आ, पर चंगे पासे ला लो, कोई गल नहीं बना लिया, पर इत्थे ना वेस्ट करो, टाइम ना वेस्ट करो मेरा वीर, की मिल जाना। ठीक है, सियाने बन जाओ, कोई ना, गलतियां इंसान तो ही होंदियां, आपां कहड़ा कंप्यूटर, थोड़े तो गलतियां हो गई, मैं भी बहुत गलतियां कीतियां जिंदगी च, सुधरना तो जरूरी है ना, समाज गंदा थोड़ी करना, सोशल मीडिया से एक दूजे नूं टॉर्चर कर कर की मिलना, परेशान कर दे, लोग डिप्रैशन च जा रहे ने, कुड़ियां दे गलत फोटोआं चाके आईडियां बनाउंदे हो, कुड़ियां टॉर्चर हुंदियां ने, कुड़ियां दियां किसी मॉडल दे जाके ते किते जाके गलत कमेंट कर दे, समाज खराब हो रहा, इहदा सारा दिन वेस्ट कर दे, किसी चंगे पासे लाओ, दुनिया दे रंग देखो, दुनिया वेखण आए असीं, सारा दिन इंटरनेट ते बैठन नहीं आए, इंटरनेट ते बह के जदों तुसीं बोलदे हो आपदा दिमाग खराब करदे हो, सामने वाले दा भी दिमाग खराब करदे हो। ठीक है, साडा काम गाउणा, तुहाडा काम सुनना, ये तो वध तीजा काम साडा कोई नहीं है। ते जे जिन्हां ने समाज नूं खराब कीता उहने साडे पॉलिटिशियन, उहनां नूं रोको जाके, यही मैं सारे अगे तुहाडे अगे गुजारिश करदी हां। ते बाकी अपनी टाइम वेस्टिंग फेक वर्ड, ये फेक दुनिया दे विच हर बंदा सोशल मीडिया ने डिप्रैशन दे विच पाता, इहनूं रोक लो, रोक सकते हो, जिहड़े नवे नवे बच्चे उठे ने इहनां नूं गलत गाइड ना करो, जिहड़ा भी मैं सारिआं नूं रिक्वेस्ट करदी हां, सियाणे बन जाओ ते जिंदगी दे नज़ारे लो, फलाना गलत आ, धौका गलत आ गलत आ, थोड़ा मतलब आ गलत आ, कोई नहीं गलत इत्थे। ठीक है, गलत ते ए आ कि रब ने सानू धरती ते जन्म देता, इंसान बना के भेजता, अखां देतियां बोलन नू, बल देते थोनू, टैप करन नू देते, हाथ देते कमेंट, ए गलत कीता, गलत कोई नहीं इत्थे, रब ने गलती कीती हुई है सानू बंदा बना के भेजन दी, ते जिहड़ा पछता रहा सानू भेज के भी अहीं किद्दां मिसयूज कर रहे हां उहदे दित्ते गुणां दा। ठीक है, बाकी नजारे लो मित्रो, ऐश करो, जिंदगी बारी बारी नहीं मिलती, एक बारी मिली है, सच ते हक ते लड़ो, किसी नूं धोखा नहीं देना जिंदगी च, किसी का माड़ा नहीं करना, कदे दोस्ती च पिट ते वार नहीं करना, कदे किसी मुंडे ने कुड़ी नूं धोखा नहीं देना, कुड़ी ने मुंडे नूं नहीं चारना, ते अपने मां प्यो की हमेशा इज्जत करनी है, ये काम जिहड़ा बंदा करदा रब उहनूं कदी दुखी नहीं करदा, ते जिंदगी जदों अखां बंद हुंदियां सुकून उहदियां अखां बंद हुंदियां, इन्ना कहिंदी मैं इजाजत लैनी। Goodbye.